नमस्कार, स्वागत है आपका न्यूज 24 पर। मैं हूं आपके साथ मकसूद खान। और अब पंजाब दिस वीक। पंजाब तरक्की के नए नए कीर्तिमान स्थापित कर रहा है। औद्योगिक विकास का मुद्दा हो या पंजाब के स्वास्थ्य क्षेत्र में हुए कायापलट का, रोजगार का मुद्दा हो या पंजाब के लॉ एंड ऑर्डर में हुए व्यापक सुधार का, मुख्यमंत्री भगवंत मान की अगुवाई वाली सरकार लोगों का हर फैसले से दिल जीत रही है। पंजाब में शायद ही कोई दिन ऐसा गुजरता है जब पंजाब सरकार आम जनता के सरोकार से जुड़े फैसले नहीं लेती। इस हफ्ते पंजाब में कौन सी खबर सुर्खियां बनी और उन फैसलों का जनता पर क्या असर हुआ, देखिए आज के इस खास एपिसोड में। पंजाब के मुख्यमंत्री भगवंत सिंह मान ने काले कानूनों के खिलाफ संघर्ष के दौरान शहीद हुए किसानों के परिवारों को न्याय दिलाने के लिए एक बड़ा कदम उठाया है। शहीद किसानों के वारिसों को मुआवजा और नौकरियों समेत अन्य मसलों के समाधान के लिए एक कमेटी का गठन कर दिया है। पंजाब सरकार अगले 3 महीनों के अंदर किसानों की समस्याओं का हल निकालने जा रही है। पंजाब भवन में मुख्यमंत्री भगवंत सिंह मान ने अलग अलग किसान जत्थेबंदियों के साथ मीटिंग की। बैठक की अध्यक्षता करते हुए मुख्यमंत्री ने कहा कि उन्होंने एक कमेटी का गठन किया है जो काले कानूनों के विरुद्ध संघर्ष के दौरान शहादत प्राप्त करने वाले किसानों के वारिसों को मुआवजे और नौकरियों के मामलों का समाधान करेगी। बैठक में शामिल हुए लोगों ने बताया कि ये कमेटी 31 मार्च 2024 तक अपनी रिपोर्ट देगी। साडे खेतीबाड़ी मंत्री जिहड़े मीटिंग दे विच मौजूद सीगे और मान साहब की हाजरी दे विच खुड़िया साहब की अगवाई दे विच जिहड़े कुछ मसले है उन्हां लई एक कमेटी का गठन किया जिहदे विच किसान लीडर भी शामिल किए गए, खेतीबाड़ी माल भी शामिल किए गए, उहदे विच गन्ने के मसले आ, कई मसले आ, वह सारे खुड़िया साहब की अगवाई दे विच जिहड़ा वह हल किए जाणगे। वह मीटिंगां अगे असीं जदों भी लोड़ पऊगी वह मीटिंगां किसान लीडरां दे नाल बैठ के वह करांगे। मुख्यमंत्री ने बैठक में बताया कि इस कमेटी का नेतृत्व कृषि मंत्री गुरमीत सिंह करेंगे। कमेटी में सीनियर आईएएस अधिकारी, किसान जत्थेबंदियों के प्रतिनिधि और कृषि विशेषज्ञ सदस्यों के तौर पर शामिल रहेंगे। जेडे साडे उस संघर्ष दे विच किसान परिवारां दे कई जेडे उत्थे किसान शहीदी दे गए सन, उन्हां दे बहुत सारे लोगों नूं उन्हां दा जिवें कि 326 लोगों नूं ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਮਿਲ ਗਈਆਂ, ਕੋਈ ਮੁਆਵਜ਼ਾ ਵੀ ਜਿਹੜਾ 5 ਲੱਖ ਰੁਪਈਆ ਕਿਹਾ ਗਿਆ ਸੀ ਉਹ ਮਿਲਿਆ। ਮੇਰਾ ਖਿਆਲ ਅੱਜ ਕਿ ਗੱਲ ਆਈ ਸੀ ਕਿ 40 ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਅਤੇ ਕੋਈ 200 ਅਤੇ ਕੁਛ ਲੋਕਾਂ ਨੂੰ ਉਹਨਾਂ ਦੀਆਂ ਨੌਕਰੀਆਂ ਵਗੈਰਾ ਦਾ। ਉਹ ਸਭ ਕੁਛ ਤਕਰੀਬਨ ਲਈ ਤਿਆਰ ਹੈ, 31 ਮਾਰਚ ਤੱਕ ਉਹ ਅਸੀਂ ਸਾਰਾ ਪੂਰਾ ਕਰਵਾ ਕੇ ਅਸੀਂ ਉਹਨਾਂ ਸਾਰੇ ਭਰਾਵਾਂ ਉਹਨਾਂ ਪਰਿਵਾਰਾਂ ਦੇ ਨਾਲ ਆ, ਸਾਡੀ ਉਹਨਾਂ ਨਾਲ ਹਮਦਰਦੀ ਆ, ਉਹਨਾਂ ਨੂੰ ਮਿਲਣਾ ਚਾਹੀਦਾ। मुख्यमंत्री ने किसानों को आश्वासन दिया है कि वो राज्य के अन्नदाताओं की भलाई के लिए कोई कसर बाकी नहीं छोड़ेंगे। साडियां जिहड़ियां जमीनां ने किसानां दीआं इन्हां दे बहुत सारे केस जिहड़े तकसीमां दे जिहड़े साडे DRO साडे तहसीलदार साहब जां कोर्टां दे विच वह बड़े लंबे समय दे केस जिहड़े पए आ, असीं तय कीता कि जिहड़े तकसीमां दे केसां दे उत्ते कोई वाद वाद नहीं, ਜਿਹੜੇ ਝਗੜਾ ਰਹਿਤ ਨੇ ਉਹਨਾਂ ਨੂੰ 1 ਜਨਵਰੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ ਪਿੰਡ ਕੈਂਪ ਲਾਏ ਜਾਣਗੇ ਅਤੇ ਤਕਸੀਮਾਂ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜੇ ਆ ਉਹ ਅਸੀਂ
ਕਰ ਦਿਆਂਗੇ। ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ, ਸਾਡੇ ਅਫਸਰ ਜਾਣਗੇ, ਪਿੰਡਾਂ 'ਚ ਕੈਂਪ ਲੱਗਣਗੇ, ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ। ਪਰ ਇਸ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਛ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਆ, ਅਸੀਂ ਜਿਹੜੇ ਕੋਰਟ ਰਹਿਤ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂਗੇ, ਉਹ ਬੈਠ ਕੇ ਪਰਿਵਾਰ ਕੈਂਪਾਂ ਦੇ 'ਚ ਆਉਣ, ਸਰਕਾਰ ਉਹਨਾਂ ਦੀਆਂ ਤਕਸੀਮਾਂ ਕਰਕੇ ਇੱਕ ਜਗਤ ਜਿਹੜਾ 13 ਅਪ੍ਰੈਲ ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ, ਇੱਕ ਇਹ ਜਿਹੜਾ ਸਾਡਾ ਫੈਸਲਾ ਹੋਇਆ। ਅਨਯ ਰਾਜਿਓ ਕੇ ਸਾਥ ਪਾਣੀ ਸੇ ਜੁੜੇ ਮੁੱਦੋਂ ਪਰ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਕੇ ਪਾਸ ਅਨਯ ਰਾਜਿਓ ਕੇ ਲੀਏ ਪਾਣੀ ਕੀ ਏਕ ਬੂੰਦ ਵੀ ਅਤਿਰਿਕਤ ਨਹੀਂ ਹੈ। ਮੁੱਖ ਮੰਤਰੀ 28 ਦਸੰਬਰ ਕੋ ਕੇਂਦਰੀ ਜਲ ਸੰਸਾਧਨ ਮੰਤਰੀ ਦੁਆਰਾ ਬੁਲਾਈ ਗਈ ਮੀਟਿੰਗ ਮੇ ਸ਼ਾਮਿਲ ਜ਼ਰੂਰ ਹੋਂਗੇ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਕੇਂਦਰੀ ਮੰਤਰੀ ਕੇ ਸਾਥ ਮੀਟਿੰਗ ਮੇ ਵੋ ਪੰਜਾਬ ਕਾ ਪਕਸ਼ ਮਜ਼ਬੂਤੀ ਸੇ ਰੱਖੇਂਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਭਰੋਸਾ ਦਵਾਇਆ ਕਿ 28 ਦਸੰਬਰ ਨੂੰ ਜਿਹੜੀ ਮੀਟਿੰਗ ਹੋ ਰਹੀ ਆ ਪੰਜਾਬ ਦੇ ਪਾਣੀਆਂ ਦੇ ਉੱਤੇ, ਉਸ ਮੀਟਿੰਗ ਦੇ ਵਿੱਚ ਮਾਨਸਾ ਪੰਜਾਬ ਦੇ ਪਾਣੀਆਂ ਬਾਰੇ ਬਹੁਤ ਕਲੀਅਰ ਕੱਟ ਸਟੈਂਡ ਲੈਣਗੇ ਕਿ ਸਾਡੇ ਕੋਈ ਪਾਣੀ ਨਹੀਂ ਹੈ, ਅਸੀਂ ਕੋਈ ਨਹਿਰ ਨਹੀਂ ਬਣਾਉਣੀ, ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ। ਇਹ ਕਿਸਾਨਾਂ ਨੂੰ ਵਿਸ਼ਵਾਸ ਦਵਾਇਆ ਔਰ ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਕਿ ਪਾਣੀ ਬਚਾਉਣ ਵਾਸਤੇ ਜਿੱਥੇ ਵੀ ਸਰਕਾਰ ਨੂੰ ਉਹਨਾਂ ਦੀ ਮਦਦ ਦੀ ਲੋੜ ਪਵੇ ਉਹ ਨਾਲ ਨੇ। ਸੋ ਸਾਡੀ ਇਹ ਸਹਿਮਤੀ ਕਿ ਪਹਿਲਾਂ ਵੀ ਸਾਡਾ ਸਟੈਂਡ ਹੈ, ਅੱਜ ਵੀ ਮਾਨ ਸਾਹਿਬ ਨੇ ਇਹ ਗੱਲ ਜਿਹੜੀ ਕਲੀਅਰ ਕਰਤੀ ਕਿ ਪਾਣੀ ਜਿਹੜਾ ਪੰਜਾਬ ਦੇ ਵਿੱਚ ਨਾ ਸਾਡੇ ਕੋਲ ਹੈਗਾ, ਨਾ ਅਸੀਂ ਨਹਿਰ ਕੋਈ ਬਣਾਉਣੀ ਹੈ। ਇੱਕ ਤਾਂ ਇਹ ਸਭ ਤੋਂ ਵੱਡਾ ਇਹ ਪੁਆਇੰਟ ਸੀਗਾ। ਮੁੱਖ ਮੰਤਰੀ ਨੇ ਕਿਸਾਨਾਂ ਕੋ ਇਹ ਵੀ ਬਤਾਇਆ ਕਿ 1 ਜਨਵਰੀ ਸੇ 13 ਅਪ੍ਰੈਲ ਤੱਕ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾਏਗੀ, ਜਿਸ ਕੇ ਤਹਿਤ ਜ਼ਮੀਨ ਕਾ ਸਹਿਮਤੀ ਸੇ ਬਟਵਾਰਾ ਕਰਨੇ ਕੇ ਲੀਏ ਗਾਓ ਮੇ ਵਿਸ਼ੇਸ਼ ਕੈਂਪ ਲਗਾਏ ਜਾਏਂਗੇ। ਅਮਿਤ ਪਾਂਡੇ ਕੇ ਸਾਥ ਬਿਊਰੋ ਰਿਪੋਰਟ, ਨਿਊਜ਼ 24। ਦਰ ਪੰਜਾਬ ਸਰਕਾਰ ਨੇ ਸਰਕਾਰੀ ਕਰਮਚਾਰੀਓ ਔਰ ਪੈਨਸ਼ਨਰਸ ਕੇ ਲੀਏ ਬੜਾ ਫੈਸਲਾ ਕੀਆ ਹੈ। ਮੁੱਖ ਮੰਤਰੀ ਨੇ ਸਭੀ ਕਰਮਚਾਰੀਓ ਔਰ ਪੈਨਸ਼ਨਰਸ ਕੋ ਇਸ ਸਾਲ 1 ਦਸੰਬਰ ਸੇ 4% ਮਹਿੰਗਾਈ ਭੱਤਾ ਦੇਣੇ ਕੀ ਮਨਜ਼ੂਰੀ ਦੇ ਦੀ ਹੈ। ਪੰਜਾਬ ਸਰਕਾਰ ਨੇ ਆਪਣੇ ਲੱਖੋਂ ਕਰਮਚਾਰੀਓ ਔਰ ਪੈਨਸ਼ਨਰਸ ਕੋ ਨਏ ਸਾਲ ਕਾ ਬਿਹਤਰੀਨ ਤੋਹਫਾ ਦਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਰਮਚਾਰੀਓ ਔਰ ਪੈਨਸ਼ਨਰਸ ਕਾ ਮਹਿੰਗਾਈ ਭੱਤਾ 34% ਸੇ ਬੜਾਕਰ 38% ਕਰ ਦਿਆ ਹੈ। ਮੁੱਖ ਮੰਤਰੀ ਨੇ ਪੰਜਾਬ ਭਵਨ ਮੇ ਪੰਜਾਬ ਸਟੇਟ ਮਿਨਿਸਟੀਰੀਅਲ ਸਰਵਿਸਿਜ਼ ਯੂਨੀਅਨ ਯਾਨੀ PSMSU ਕੇ ਪ੍ਰਤੀਨਿਧੀਓ ਕੇ ਸਾਥ ਹੋਈ ਬੈਠਕ ਮੇ ਇਹ ਫੈਸਲਾ ਲਿਆ। ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਲੰਬਾ ਸਮਾਂ ਮੀਟਿੰਗ ਚੱਲੀ ਹੈ, ਤਕਰੀਬਨ 1 ਘੰਟੇ ਤੋਂ ਵੱਧ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਸਮਾਂ ਦਿੱਤਾ। ਸਾਡੀ 1-1 ਮੰਗ 'ਤੇ ਡਿਸਕਸ਼ਨ ਹੋਈ, ਕੁਝ ਮੰਗਾਂ ਉਹਨਾਂ ਨੇ ਸਾਡੀਆਂ ਮੌਕੇ 'ਤੇ ਹੀ ਪ੍ਰਵਾਨ ਕਰ ਲਈਆਂ, ਬਾਕੀ ਮੰਗਾਂ 'ਤੇ ਜਲਦੀ ਕਾਰਵਾਈ ਕਰਨ ਦਾ ਅਧਿਕਾਰੀਆਂ ਨੂੰ ਉਹਨਾਂ ਨੇ ਆਦੇਸ਼ ਦਿੱਤੇ ਆ। ਸਾਡੀ DA ਦੀ ਮੰਗ ਸੀ ਕਿ ਸਾਡਾ 12% DA ਡਿਊ ਸੀਗਾ, ਕਿਉਂਕਿ ਅਸੀਂ 34% ਲੈ ਰਹੇ ਹਾਂ, ਸਾਡਾ ਬਾਕੀ ਸਟੇਟਾਂ ਜਿਹੜੀਆਂ 46% ਲੈ ਰਹੀਆਂ। ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਚੱਲਦੀ ਦੇ ਵਿੱਚ ਹੀ 4% DA ਦਾ ਜਿਹੜਾ ਟਵੀਟ ਕਰ ਦਿੱਤਾ, ਬਾਕੀ ਜਿਹੜਾ ਸਾਡਾ DA ਰਹਿ ਗਿਆ ਉਹਨਾਂ ਨੇ ਕਿਹਾ ਵੀ ਅਧਿਕਾਰੀਆਂ ਨੂੰ ਉਹਦੇ 'ਤੇ ਜਲਦੀ ਕਾਰਵਾਈ ਕਰਕੇ ਜਿਹੜਾ ਬਾਕੀ DA ਉਹ ਵੀ ਅਪਡੇਟ ਕਰਕੇ ਇਹਨਾਂ ਨੂੰ ਦਿੱਤਾ ਜਾਵੇ। ਉਸ ਤੋਂ ਇਲਾਵਾ ਸਾਡੇ ਭਾਗਾਂ ਦੇ ਸੀਨੀਅਰ ਸਹਾਇਕ ਦੀਆਂ ਜਿਹੜੀਆਂ ਪੋਸਟਾਂ ਹੈ ਉਹਦੇ ਵਿੱਚ 25% ਕੋਟੇ ਨਾਲ ਡਾਇਰੈਕਟ ਭਰਤੀ ਹੁੰਦੀ ਸੀ, ਉਹਦੇ 'ਤੇ ਵੀ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਇਹਦੇ 'ਤੇ ਕਾਰਵਾਈ ਕੀਤੀ ਜਾਵੇ।
ਇੱਕ ACP ਸਕੀਮ ਜਿਹੜੀ ਸਾਡੀ ਕਾਫੀ ਲੰਬੇ ਸਮੇਂ ਤੋਂ ਬੰਦ ਸੀ, ਉਹਦੇ 'ਤੇ ਉਹਨਾਂ ਨੇ ਕਿਹਾ ਕਿ ਇਹਦੇ 'ਤੇ ਕਮੇਟੀ ਬਣੀ ਹੋਈ ਹੈ, ਵਰਕ ਹੋ ਰਿਹਾ, ਇਹਦਾ ਪੱਤਰ ਬਹੁਤ ਜਲਦੀ ਜਿਹੜਾ ACP ਸਕੀਮ ਦਾ ਜਾਰੀ ਕਰ ਦਿੱਤਾ ਜਾਵੇਗਾ। कर्मचारियों और पेंशनर्स के प्रतिनिधि मुख्यमंत्री भगवंत सिंह मान के साथ मीटिंग में शामिल रहे। बैठक के बाद उन्होंने सरकार के फैसले की जानकारी दी। उन्होंने बताया कि बढ़ा हुआ महंगाई भत्ता 1 दिसंबर 2023 से मिलेगा। स्ट्राइक तो खत्म हो चुकी है, स्ट्राइक असी पहला खत्म कर चुके हैं। असी समूह जो मिनिस्ट्री स्टाफ ने 40 दिन लगातार जो दफ्तरी काम बंद किया, पर मानयोग मुख्यमंत्री साहब वालों सानू मीटिंग का संदेश आया कि तुम साढ़े ना मीटिंग करो तो असी ਤੁਸੀਂ ਹੜਤਾਲ ਨੂੰ ਛੱਡ ਦਿਓ, ਹੜਤਾਲ ਵਾਲੇ ਰਸਤੇ ਨਾ ਪਵੋ, ਮੇਰੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰੋ। ਜਿਹੜੀਆਂ ਸਾਡੀਆਂ ਬਾਕੀ ਮੰਗਾਂ, ਸਾਡੇ ਭਾਗਾਂ ਦੀਆਂ ਮੰਗਾਂ, ਉਹਦੇ ਸੰਬੰਧ 'ਚ ਮਾਣਯੋਗ ਮੁੱਖ ਸਕੱਤਰ ਸਾਹਿਬ ਨੂੰ ਦੇਸ਼ ਦਿੱਤੇ ਕਿ ਜਲਦੀ ਸਮੂਹ ਭਾਗਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਉਹਨਾਂ ਨੂੰ ਬੁਲਾ ਕੇ ਅਤੇ ਜਥੇਬੰਦੀ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਵਾਈ ਜਾਵੇ। ਸਾਡੇ ਵਿਭਾਗਾਂ ਦੇ ਵਿੱਚ ਸੁਪਰਡੈਂਟ ਗ੍ਰੇਡ 2 ਦੇ ਤਜਰਬਾ, ਕਿਸੇ 8 ਸਾਲ ਹੈ, ਕਿਸੇ 'ਚ 10 ਸਾਲ, ਕਿਸੇ 6 ਸਾਲ ਹੈ, ਤਾਂ ਅਸੀਂ ਉਹਨਾਂ ਨੂੰ ਦੱਸਿਆ ਕਿ ਤਜਰਬਾ ਬਹੁਤ ਜ਼ਿਆਦਾ ਹੈ ਤਾਂ ਜਿਹਦੇ ਕਰਕੇ ਤਰੱਕੀ ਨਹੀਂ ਹੁੰਦੀ। ਤਾਂ ਮੁੱਖ ਮੰਤਰੀ ਸਾਹਿਬ ਨੇ ਅਧਿਕਾਰੀਆਂ ਨੂੰ ਮੌਕੇ 'ਤੇ ਦੇਸ਼ ਦਿੱਤੇ ਕਿ ਜਥੇਬੰਦੀ ਨੂੰ ਬੁਲਾ ਕੇ ਬਿਠਾ ਕੇ ਅਧਿਕਾਰੀ ਬੈਠ ਕੇ ਇਹਦੇ 'ਤੇ ਵਰਕ ਕਰਕੇ ਜਲਦੀ ਇਹਦਾ ਲੈਟਰ ਜਾਰੀ ਕਰਕੇ ਹਰੇਕ ਭਾਗ ਦੇ ਵਿੱਚ ਅਸੀਂ 2 ਸਾਲਾਂ ਦੀ ਸ਼ਰਤ ਰੱਖੀ ਸੀ ਵੀ 2 ਸਾਲ ਕੀਤਾ ਜਾਵੇ, ਪਰ ਉਹਨਾਂ ਨੇ ਕਿਹਾ ਵੀ ਚਲੋ ਕੋਸ਼ਿਸ਼ ਕਰਾਂਗੇ 2 ਜਾਂ 3 ਸਾਲ, ਜੋ ਮੀਟਿੰਗਾਂ ਦੇ ਵਿੱਚ ਡਿਸਾਈਡ ਹੋਊਗਾ ਕਮੇਟੀ 'ਚ ਉਹ ਅਸੀਂ ਤਜਰਬਾ ਜਿਹੜਾ ਘੱਟ ਕਰਕੇ ਸਾਰੇ ਭਾਗਾਂ ਦੇ ਵਿੱਚ ਇੱਕ ਕਰ ਦੇਵਾਂਗੇ। PSMSU के साथ बैठक में मुख्यमंत्री ने कहा कि राज्य सरकार पुरानी पेंशन स्कीम बहाल करने का मुद्दा केंद्र सरकार के सामने उठाएगी। साड़ी पुरानी पेंशन स्कीम ते जथेबंदी वालों बहुत आपदा पक्ष रखा गया, पर मुख्यमंत्री साहब ने कहा कि उन्होंने ध्यान में है सारी गल, तो जिहड़ा केंद्र सरकार को पैसा गया हो पहला NPS का कटिया होया, उन्होंने अधिकारियों को एक तो वो पैसे नू ਵਾਪਸ ਲਿਆਉਣ ਦੀ ਕਾਰਵਾਈ ਅਤੇ ਜਿਹੜਾ ਮੁਲਾਜ਼ਮ ਦਾ GP ਫੰਡ ਕੱਟਣ ਸੰਬੰਧੀ ਕਾਰਵਾਈ ਜਲਦੀ ਕੀਤੀ ਜਾਵੇ, ਅਤੇ ਜਿਹੜੇ ਸੈਂਟਰ ਦੇ ਅਧਿਕਾਰੀ ਆ ਉਹਨਾਂ ਨਾਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੈਂ ਖੁਦ ਮੀਟਿੰਗਾਂ ਕਰਕੇ ਜਿਹੜਾ ਸਾਡਾ GP ਫੰਡ ਦੇ ਖਾਤੇ ਖੋਲ੍ਹ ਕੇ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲਾ ਜਿਹੜਾ ਕਾਰਵਾਈ ਇਹ ਬਹੁਤ ਜਲਦੀ ਕੀਤੀ ਜਾਊਗੀ। ਸਾਡੇ ਇੱਕ ਕੇਡਰ ਆ ਸਟੈਨੋ ਕੇਡਰ, ਜਿਹਦੇ ਨਾਲ ਬਹੁਤ ਲੰਬੇ ਸਮੇਂ ਤੋਂ ਧੱਕਾ ਹੋ ਰਿਹਾ ਸੀ ਪ੍ਰਮੋਸ਼ਨਾਂ ਦਾ, ਤਾਂ ਉਹਦੇ 'ਤੇ ਵੀ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਜਿਹੜੇ ਭਾਗਾਂ ਦੇ ਵਿੱਚ ਪ੍ਰਮੋਸ਼ਨ ਦਾ ਨਹੀਂ ਹੈਗਾ, ਸਿਸਟਮ ਨਹੀਂ ਹੋ ਰਹੇ, ਪ੍ਰਮੋਟ ਪੋਸਟਾਂ ਨਹੀਂ ਹੈਗੀਆਂ, ਤਾਂ ਉਹਨਾਂ 'ਤੇ ਟਾਈਮ ਸਕੇਲ ਦਿੱਤਾ ਜਾਵੇ ਉਹਨਾਂ ਨੂੰ, ਤਾਂ ਉਹਦੇ 'ਤੇ ਵੀ ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਕਿ ਜਲਦੀ ਇਹਦੇ ਲੈਟਰ ਜਾਰੀ ਕੀਤੇ ਜਾਣ। ਉਸ ਤੋਂ ਬਾਅਦ ਸਾਡਾ 17-7-20 ਦਾ ਲੈਟਰ ਜਿਹਦੇ ਨਾਲ ਪੰਜਾਬ ਦੇ ਮੁਲਾਜ਼ਮਾਂ 'ਤੇ ਸੈਂਟਰ ਦਾ ਮਤਲਬ ਕਿ ਪੇ ਕਮਿਸ਼ਨ ਲਾਗੂ ਹੁੰਦਾ ਸੀ, ਉਹਦੇ 'ਤੇ ਉਹਨਾਂ ਨੇ ਤੁਰੰਤ ਅਫਸਰਾਂ ਨੂੰ ਕਿਹਾ ਕਿ ਕਮੇਟੀ ਬਣਾ ਕੇ ਇਹਨੂੰ ਰਿਵਿਊ ਕਰਕੇ ਪੰਜਾਬ ਦੇ ਮੁਲਾਜ਼ਮਾਂ 'ਤੇ ਪੰਜਾਬ ਦਾ ਹੀ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਸਾਡੇ ਵਿਭਾਗਾਂ ਦੇ ਵਿੱਚ ਲੰਬੇ ਸਮੇਂ ਤੋਂ ਸੁਪਰਡੈਂਟਾਂ ਦੀਆਂ, ਸੀਨੀਅਰ ਸਹਾਇਕ ਦੀਆਂ ਪੋਸਟਾਂ ਖਾਲੀ ਪਈਆਂ ਸੀ, ਉਹਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਨੇ ਮੌਕੇ 'ਤੇ ਅਧਿਕਾਰੀਆਂ ਨੂੰ ਦੇਸ਼ ਦਿੱਤੇ ਕਿ ਕੱਲ੍ਹ ਨੂੰ ਇਹਦੀ ਚਿੱਠੀ ਜਾਰੀ ਕੀਤੀ ਜਾਵੇ, ਹਰੇਕ ਵਿਭਾਗ ਦੇ ਵਿੱਚ 2 ਮਹੀਨੇ ਦੇ ਅੰਦਰ ਅੰਦਰ ਜਿੰਨੀਆਂ ਪੋਸਟਾਂ ਖਾਲੀ ਪਈਆਂ ਤਰੱਕੀ ਨਾਲ ਜਿਹੜੀਆਂ ਭਰੀਆਂ ਜਾਣੀਆਂ ਉਹ ਸਾਰੀਆਂ ਪੋਸਟਾਂ ਤਰੱਕੀ ਨਾਲ ਭਰੀਆਂ ਜਾਣ। ਮੁੱਖ ਮੰਤਰੀ ਨੇ ਅਧਿਕਾਰੀਆਂ ਸੇ ਕਿਹਾ ਕਿ ਮਿਨਿਸਟੀਰੀਅਲ ਸਰਵਿਸਿਜ਼ ਮੇਂ ਖਾਲੀ ਪੜੇ ਪਦੋਂ ਕੋ 2 ਮਹੀਨੇ ਮੇਂ ਭਰਾ ਜਾਏ। ਅਮਿਤ ਪਾਂਡੇ ਕੇ ਸਾਥ ਬਿਊਰੋ ਰਿਪੋਰਟ, News 24। ਪੰਜਾਬ ਸਰਕਾਰ ਕੇ ਬਿਜਲੀ ਕਰਮਚਾਰੀਓ ਕੇ ਲੀਏ ਵੀ ਖੁਸ਼ਖਬਰੀ ਹੈ। ਪੰਜਾਬ ਮੇਂ ਬਿਜਲੀ ਕਰਮਚਾਰੀਓ ਕੇ ਲੀਏ ਦੁਰਘਟਨਾ ਮੁਆਵਜ਼ਾ ਨੀਤੀ ਸ਼ੁਰੂ ਕੀ ਗਈ ਹੈ। ਬਿਜਲੀ ਮੰਤਰੀ ਹਰਭਜਨ ਸਿੰਘ ETO ਨੇ ਇਸ ਪਾਲਿਸੀ ਕੀ ਜਾਣਕਾਰੀ ਸ਼ੇਅਰ ਕੀ ਹੈ। पंजाब सरकार के बिजली कर्मचारियों की एक बड़ी चिंता अब भगवंत सिंह मान सरकार ने दूर कर दी है।
सभी बिजली कर्मचारियों को एक बड़ा तोहफा देते हुए सरकार ने दुर्घटना मुआवजा नीति लागू कर दी है। बिजली मंत्री हरभजन सिंह ईटीओ ने पॉलिसी की जानकारी साझा करते हुए बताया कि ये नीति 8 दिसंबर से लागू कर दी गई है। सर्वेगन बिजली सप्लाई देने वास्ते साढ़े जड़े कर्मचारी ने बिजली विभाग के वो कई मुश्किलों के विचों दी उन्होंने गुजरना पैंदा। 24 घंटे उन्हों की ड्यूटी है और कई बार कुछ दुर्घटनावान करंट लगन के नाल जड़िया ने वह हो जाए ने और जिस करके वो परिवार जड़े ने उन्होंने वो बड़ी मुश्किल के पेंदे ने। सो असी दुर्घटना मुआवजा नीति जी है एक नवी लेके आए हैं। सरदार भगवंत सिंह मान साहब जिहड़े साढ़े पंजाब के मुख्यमंत्री ने वो कर्मचारियों प्रति पूरी तरह सहित ने उन्हां दे दिशा निर्देशों अधीन असीं इह नीति जिहड़ी आ उह बनाई आ। साढ़े विभाग के काफ़ी कर्मचारी जिहड़े ठेके ते जां उप ठेके ते काम करते ने उन्हां वास्ते पहला 5 लाख रुपए की एक्स ग्रेशिया ग्रांट जिहड़ी आ उह सरकार द्वारा दित्ती जांदी सीगी, इहनूं असीं वधा के जिहड़ी आ उह 10 लाख कर दित्ता। जदों भी कोई अणसुखावी घटना हुंदी आ जां कोई करंट लगन दे नाल 100% साडा कर्मचारी कोई अपंग हो जाता है तो उन्होंने असी एक्स ग्रेशिया ग्रांट जी 5 लाख तो वधा के 10 लाख की और नाल दे नाल जिहड़ा बीमा सीगा उहदा 5 लाख का हुंदा सीगा पहला उहदी भी राशि असी वधा के जी 10 लाख कर दित्ती है। पंजाब सरकार की दुर्घटना मुआवजा नीति के मुताबिक ड्यूटी के दौरान कर्मचारियों के साथ हादसा होने पर उन्हें वित्तीय सहायता दी जाएगी। असी चाहते हाँ कि परिवार जड़े ने बाद दे विच उन्हां दा कुछ फाइनैंशियल जड़ी आ वो कोई जड़ी राशि आ वो जरूर परिवार नूं जड़ी आ वो मिलनी चाहीदी है। इस तों अलावा कंपनसेशन एक्ट जिहड़ा 1923 दा है उहदे विच पहलां प्राइवेट व्यक्ति जड़े के साढ़े कोई विभाग की किसी तरह की गलती दे नाल कोई करंट लगन दे नाल अपंग हो जाते सीगे 16 साल तो जड़े घट सीगे बच्चे उन्हां नूं सिर्फ 1 लाख रुपया मुआवजा दिता जाता सीगा, उन्हां नूं बालग नहीं मन्निया जाता सीगा। 16 साल तो वध जड़ी उम्र दे सीगे उन्हां दे उत्ते कंपनसेशन एक्ट जिहड़ा 1923 का लागू हुंदा सीगा। सो असीं इह वी जिहड़ी उम्र दी हद आ उहनूं वी खत्म कर दिता है। हुण हर तरह का जिहड़ा मुआवजा जो भी मिलेगा वह कंपनसेशन एक्ट 1923 दे अधीन मिलेगा। पॉलिसी में रेगुलर कॉन्ट्रैक्ट या सब कॉन्ट्रैक्ट वाले कर्मचारी शामिल होंगे। इसमें कर्मचारियों को दुर्घटना की स्थिति में तो लाभ मिलेगा ही, साथ ही इमरजेंसी के दौरान 3 लाख रुपए तक की डॉक्टरी सहायता भी उपलब्ध होगी। कई बार देखने दे विच आया है कि जदों कोई बिजली मुलाजम अपना काम करदिआं जां कोई रिपेयर वगैरह करदिआं दुर्घटना का शिकार हो जाता है तो उस वेले घर दे विच कोई इन्ने सोर्सेज नहीं होंदे जिहदे करके इलाज दे विच कई वारी मुश्किल जिहड़ी आ उह पेश आ जांदी है। सो असी इस नीति दे अधीन इह फैसला कीता है कि जे कोई अणसुखावी घटना इस तरह की होंदी आ ते असी 3 लाख रुपए का जिहड़ा मैडिकल एडवांस आ उस कर्मचारी नूं संबंधित कर्मचारी नूं उहनां दे परिवार नूं जिहड़ा उसे वेले ही दे देंगे ਤਾਂ ਕਿ ਉਹਨਾਂ ਨੂੰ ਇਲਾਜ ਕਰਾਉਣ ਦੇ ਵਿੱਚ ਕੋਈ ਮੁਸ਼ਕਲ ਜਿਹੜੀ ਆ ਉਹ ਪੇਸ਼ ਨਾ ਆਵੇ। ਪਹਿਲਾਂ ਇਹੋ ਜਿਹੀ ਕੋਈ ਨੀਤੀ ਨਹੀਂ ਸੀਗੀ
ਜੋ ਵੀ ਖਰਚ ਹੁੰਦਾ ਸੀਗਾ ਉਹਦੀ ਰੀਇੰਬਰਸਮੈਂਟ ਹੀ ਹੁੰਦੀ ਸੀਗੀ। ਪਰ ਕਈ ਵਾਰੀ ਘਰਾਂ ਦੇ ਵਿੱਚ ਇੰਨੇ ਸਾਧਨ ਜਿਹੜੇ ਆ ਉਹ ਨਹੀਂ ਹੁੰਦੇ, ਸੋ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਇਸ ਤਰ੍ਹਾਂ ਦੀ ਐਮਰਜੈਂਸੀ ਹਾਲਾਤ ਦੇ ਵਿੱਚ 3 ਲੱਖ ਰੁਪਏ ਦਾ ਮੁਆਵਜ਼ਾ, ਮੈਡੀਕਲ ਮੁਆਵਜ਼ਾ ਐਡਵਾਂਸ ਰੂਪ ਦੇ ਵਿੱਚ ਕਰਮਚਾਰੀ ਨੂੰ ਦਿੱਤਾ ਜਾਏਗਾ। पॉलिसी के मुताबिक ठेके पर काम करने वाले कर्मचारियों को हादसे का शिकार होने पर एक्स ग्रेशिया की राशि 5 लाख रुपए से बढ़ाकर 10 लाख रुपए कर दी गई है। इसके अलावा वित्तीय सहायता को बढ़ाते हुए सामूहिक बीमे की रकम 5 लाख से बढ़ाकर 10 लाख रुपए कर दी गई है। रेगुलर कर्मचारियों के लिए इस योजना में कोई बदलाव नहीं किया गया है। अमित पांडे के साथ ब्यूरो रिपोर्ट, News 24। पंजाब के सरकारी स्कूलों में मेगा पीटीएम को मिलने वाला रिस्पांस साल दर साल बढ़ता जा रहा है। शनिवार को राज्य के 19,109 सरकारी स्कूलों में हुई मेगा पीटीएम में 20 लाख से ज्यादा अभिभावक शामिल हुए। पंजाब के सरकारी स्कूलों में 16 दिसंबर को आयोजित की गई मेगा पीटीएम ने एक नया रिकॉर्ड बना दिया है। मुख्यमंत्री भगवंत सिंह मान की पहल पर राज्य के सरकारी स्कूलों में पढ़ने वाले स्टूडेंट्स के माता पिता को पीटीएम का न्योता भेजा गया था। राज्य के 19,000 से ज्यादा प्राइमरी और अपर प्राइमरी स्कूलों में 20 लाख से ज्यादा अभिभावक शामिल हुए। ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਜੀ। ਇਸ ਵਾਰੀ ਪੰਜਾਬ ਸਰਕਾਰ ਦੇ ਦੂਜੀ ਵਾਰੀ ਦਾ ਇਨੀਸ਼ੀਏਟਿਵ ਹੈ। ਪਿਛਲੇ ਸਾਲ ਵੀ ਅਸੀਂ ਮੈਗਾ ਪੀਟੀਐਮ ਕੀਤੀ ਸੀ, ਇਸ ਸਾਲ ਵੀ ਅਸੀਂ ਮੈਗਾ ਪੀਟੀਐਮ ਕਰ ਰਹੇ ਹੈਗੇ ਹਾਂ। ਪੇਰੈਂਟਸ ਦੇ ਵਿੱਚ ਬਹੁਤ ਐਂਥੂਜ਼ੀਆਜ਼ਮ ਹੈਗਾ ਇਹਨਾਂ ਪੀਟੀਐਮਸ ਦਾ, ਔਰ ਇੱਥੇ ਤੱਕ ਕਿ ਪੇਰੈਂਟਸ ਆ ਕੇ ਦੱਸ ਰਹੇ ਹੈ ਕਿ ਉਹਨਾਂ ਨੂੰ ਮਾਨਯੋਗ ਸੀਐਮ ਸਾਹਿਬ ਦੇ ਆਫਿਸ ਨੂੰ ਕਾਲਸ ਵੀ ਆਈਆਂ ਹੈਗੀਆਂ ਨੇ ਇਹ ਪੀਟੀਐਮ ਦੀਆਂ ਕਿ ਪੀਟੀਐਮ ਆਪਾਂ ਕਰ ਰਹੇ ਹਾਂ ਅਤੇ ਤੁਸੀਂ ਜਾਓ ਉੱਥੇ, ਪੇਰੈਂਟਸ ਜਾਣ ਆਪਣੇ ਬੱਚੇ ਦੀ ਜਿਹੜੀ ਹੈਗੀ ਹੈ ਉਹਦੀ ਸਾਰੇ ਕਾਰੋਬਾਰੀ ਦਾ ਪਤਾ ਕਰਨ। ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਪੰਜਾਬ ਗਵਰਨਮੈਂਟ ਦਾ। ਇਸ ਦੇ ਵਿੱਚ ਸਾਨੂੰ ਜਿਹੜਾ ਹੈ ਰੀਸੈਂਟਲੀ ਕੈਂਪਸ ਜਿਹੜੇ ਮੈਨੇਜਰਸ ਹੈ ਔਰ ਪਲੱਸ ਸਾਨੂੰ ਸਿਕਿਉਰਿਟੀ ਗਾਰਡ ਜਿਹੜੇ ਦਿੱਤੇ ਹੈ, ਕਿਉਂਕਿ ਮੈਂ ਗਰਲਸ ਸਕੂਲ ਦੀ ਪ੍ਰਿੰਸੀਪਲ ਹੈ। ਇਹ ਮੇਰੇ ਲਈ ਬਹੁਤ ਦਿੱਕਤ ਆ ਰਹੀ ਸੀ ਕਿ ਬਾਹਰ ਜਿਹੜਾ ਹੈ ਉਹ ਕਈ ਵਾਰ ਨਿਊਜ਼ੈਂਸ ਕ੍ਰੀਏਟ ਹੁੰਦੀ ਸੀ ਅਤੇ ਇਹ ਸਿਕਿਉਰਿਟੀ ਗਾਰਡਸ ਦੇ ਨਾਲ ਇਹ ਨਿਊਜ਼ੈਂਸ ਜਿਹੜੀ ਹੈ ਕਾਫੀ ਹੱਦ ਤੱਕ ਕੰਟਰੋਲ ਹੋ ਗਈ ਹੈ ਅਤੇ ਬੱਚੀਆਂ ਸਾਡੀਆਂ ਜਿਹੜੀਆਂ ਔਰ ਬੱਚੀਆਂ ਦੇ ਪੇਰੈਂਟਸ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਸੇਫ ਫੀਲ ਕਰ ਰਹੇ ਨੇ ਹੁਣ ਸਿਕਿਉਰਿਟੀ ਗਾਰਡਸ ਦੀ ਪ੍ਰੈਜੈਂਸ ਦੇ ਕਾਰਨ। ਮੇਗਾ ਪੀਟੀਐਮ ਕੇ ਮੌਕੇ ਪਰ ਸਕੂਲੋਂ ਕੋ ਵਿਸ਼ੇਸ਼ ਰੂਪ ਸੇ ਸਜਾਇਆ ਗਿਆ ਥਾ। ਸੁਬਹ 10 ਬਜੇ ਸੇ ਹੀ ਵਿਦਿਆਰਥੀਓ ਕੇ ਮਾਤਾ ਪਿਤਾ ਸਕੂਲ ਆਨੇ ਸ਼ੁਰੂ ਹੋ ਗਏ ਥੇ। ਮੇਗਾ ਪੀਟੀਐਮ ਮੇਂ ਸ਼ਾਮਿਲ ਹੋਏ ਅਭਿਭਾਵਕੋ ਨੇ ਪੰਜਾਬ ਕੇ ਸਕੂਲੋਂ ਕੇ ਸਟੈਂਡਰਡ ਕੀ ਦਿਲ ਖੋਲ ਕਰ ਤਾਰੀਫ ਕੀ। ਕੈਂਪਸ ਮੈਨੇਜਰਸ ਜਿਹੜੇ ਅਪੁਆਇੰਟ ਕੀਤੇ ਹੈ ਪੰਜਾਬ ਗਵਰਨਮੈਂਟ ਨੇ ਉਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ। ਇਸ ਤੋਂ ਪਹਿਲਾਂ ਸਾਡੇ ਜਿਹੜੇ ਟੀਚਰ ਸੀਗੇ ਉਹ ਨੋਨ ਟੀਚਿੰਗ ਵਰਕ ਦੇ ਵਿੱਚ ਵੀ ਸਾਨੂੰ ਇਨਵੋਲਵ ਕਰਨਾ ਪੈਂਦਾ ਸੀ, ਹੁਣ ਜਿਹੜਾ ਕੰਸਟਰਕਸ਼ਨ ਵਰਕ ਹੈ ਔਰ ਹੋਰ ਵੀ ਜਿਹੜੇ ਨੋਨ ਟੀਚਿੰਗ ਵਾਲੇ ਵਰਕ ਨੇ ਉਹ ਸਾਡੇ ਕੈਂਪਸ ਮੈਨੇਜਰਸ ਜਿਹੜੇ ਆ ਬੜੇ ਹੀ ਵਧੀਆ ਢੰਗ ਦੇ ਨਾਲ ਨਿਭਾ ਰਹੇ ਨੇ। ਬੜਾ ਪੋਜ਼ਿਟਿਵ ਬਦਲਾਵ ਆਇਆ ਹੈਗਾ ਜੀ। ਹੁਣ ਫੋਰ ਐਗਜ਼ਾਮਪਲ ਜੇ ਮੈਂ ਤੁਹਾਨੂੰ ਦੱਸਾਂ ਕਿ ਅਸੀਂ ਸਿਕਿਉਰਿਟੀ ਗਾਰਡਸ ਤੁਸੀਂ ਦੇਖ ਰਹੇ ਹੋਵੋਗੇ ਕਿ ਸਾਡੇ ਸਕੂਲਾਂ ਦੇ ਵਿੱਚ ਬਹੁਤ ਸਾਰੇ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡਸ ਆ ਗਏ ਨੇ। ਪੇਰੈਂਟਸ ਆ ਕੇ ਸਾਨੂੰ ਕੰਪਲੇਨ ਕਰਦੇ ਸੀ, ਟੀਚਰਸ ਕੰਪਲੇਨ ਕਰਦੇ ਸੀਗੇ ਕਿ ਸਾਡੇ ਬੱਚੇ ਕੋਲ ਦੀ ਸਿਕਿਉਰਿਟੀ ਦਾ ਸਾਨੂੰ ਟੈਨਸ਼ਨ ਹੁੰਦੀ ਹੈ, ਟੀਚਰਸ ਅੰਦਰ ਪੜ੍ਹਾ ਰਹੇ ਹੁੰਦੇ ਹੈ। ਸੋ ਪਰਟੀਕੁਲਰਲੀ ਜਿਵੇਂ ਇਸ ਟਾਈਮ ਅਸੀਂ ਗਵਰਨਮੈਂਟ ਗਰਲ ਸੀਨੀਅਰ ਸੈਕੰਡਰੀ ਸਕੂਲ ਸੁਹਾਣਾ ਵਿਖੇ ਖੜੇ ਹੈਗੇ ਹਾਂ, ਇੱਥੇ ਕੁੜੀਆਂ ਦਾ ਬਹੁਤ ਵੱਡਾ ਇੱਕ ਮਸਲਾ ਹੁੰਦਾ ਸੀਗਾ। ਸੋ ਜਦੋਂ ਦਾ ਸਾਡੇ ਕੋਲ ਸਿਕਿਉਰਿਟੀ ਗਾਰਡ ਆਇਆ ਪੇਰੈਂਟਸ ਬਹੁਤ ਜ਼ਿਆਦਾ
ਇਸ ਚੀਜ਼ ਦੇ ਨਾਲ ਸਾਡੇ ਨਾਲ ਸਹਿਮਤ ਹੈਗੇ ਨੇ ਕਿ ਸਾਨੂੰ ਬੱਚਿਆਂ ਦੀ ਸਿਕਿਉਰਿਟੀ ਮਿਲ ਰਹੀ ਹੈ। ਸਾਡੇ ਕੋਲ ਕੈਂਪਸ ਮੈਨੇਜਰ ਆਏ ਹੈਗੇ ਨੇ, ਹੁਣ ਜਿਹੜਾ ਕਿ ਨੋਨ ਟੀਚਿੰਗ ਕੰਮ ਸੀਗਾ ਅਸੀਂ ਉਹ ਵੀ ਟੀਚਰਸ ਤੋਂ ਹੀ ਕਰਵਾਉਂਦੇ ਸੀਗੇ। ਕਾਫੀ ਕੰਮ ਟੀਚਰਸ ਕਰਦੇ ਸੀ, ਜਿਵੇਂ ਸਿਵਲ ਵਰਕ ਦਾ ਕੰਮ ਹੋਇਆ ਜਾਂ ਕੋਈ ਚੀਜ਼ ਖਰੀਦਣ ਦਾ ਕੰਮ ਹੋਇਆ, ਉਹ ਸਾਰਾ ਸਾਡੇ ਟੀਚਰਸ ਕਰਦੇ ਸੀ। ਪਰ ਜਦੋਂ ਦੇ ਸਾਡੇ ਕੋਲ ਕੈਂਪਸ ਮੈਨੇਜਰਸ ਆਏ ਹੈ, ਹੁਣ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਜਿਹੜੇ ਟੀਚਰਸ ਹੈਗੇ ਨੇ ਉਹ ਸਿਰਫ ਪੜ੍ਹਾਈ ਵੱਲ ਧਿਆਨ ਦੇਣ, ਬੱਚੇ ਦੀ ਅਕੈਡਮਿਕ ਪਰਸੂਟਸ ਵੱਲ ਧਿਆਨ ਦੇਣ। सुबह 10 बजे से दोपहर 3:30 बजे तक चली अभिभावक अध्यापक मिलने के दौरान सरकारी स्कूलों को और अधिक बेहतर बनाने के लिए सुझाव भी प्राप्त हुए। ਪੰਜਾਬ ਸਰਕਾਰ ਦੇ ਬਹੁਤ ਜ਼ਿਆਦਾ ਉਪਰਾਲੇ ਜਿਹੜੇ ਸਿੱਖਿਆ ਸੁਧਾਰ ਦੇ ਵਿੱਚ ਜਾ ਰਹੇ ਨੇ। ਫੋਰ ਇਗਜ਼ਾਮਪਲ, ਅਸੀਂ ਮਿਸ਼ਨ 100% ਸ਼ੁਰੂ ਲਾਂਚ ਕੀਤਾ ਹੈਗਾ, ਜਿਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਬੱਚਾ ਜਿਹੜਾ ਸਾਡੇ ਕੋਲ ਬੋਰਡ ਦੇ ਇਗਜ਼ਾਮ, ਨੋਨ ਬੋਰਡ ਦੇ ਇਗਜ਼ਾਮਸ ਹੈ, ਸਾਰੇ ਬੱਚੇ ਸਾਡੇ ਪਾਸ ਹੋ ਜਾਣ। ਫਿਰ ਸਾਡਾ ਇੱਕ ਮਿਸ਼ਨ ਚੱਲ ਰਿਹਾ, ਮਿਸ਼ਨ ਸਮਰੱਥ ਚੱਲ ਰਿਹਾ ਹੈਗਾ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਗਰੁੱਪਸ ਦੇ ਵਿੱਚ ਵੰਡਿਆ ਹੈਗਾ, ਬੱਚਿਆਂ ਨੂੰ ਅਸੀਂ ਸਮਰੱਥ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਬੱਚੇ ਸਾਡੇ ਥੋੜ੍ਹੇ ਜਿਹੇ ਪਹਿਲਾਂ ਵੀਕ ਸੀਗੇ, ਆਪਾਂ ਉਹਨਾਂ ਨੂੰ ਲੈਵਲਸ ਦੇ ਵਿੱਚ ਬਿਠਾ ਕੇ ਉਹਨਾਂ ਦੇ ਉੱਤੇ ਜ਼ਿਆਦਾ ਕੰਸਨਟ੍ਰੇਟ ਕਰਕੇ ਅਸੀਂ ਇਹਦਾ ਉਪਰਾਲਾ ਕਰ ਰਹੇ ਹਾਂ। ਇੱਕ ਸਾਡਾ ਪ੍ਰੋਜੈਕਟ ਚੱਲ ਰਿਹਾ ਹੈਗਾ ਬਿਜ਼ਨਸ ਬਲਾਸਟਰਸ। ਬਿਜ਼ਨਸ ਬਲਾਸਟਰ ਸਾਡਾ ਉਹ ਪ੍ਰੋਜੈਕਟ ਹੈਗਾ ਜਿਹਦੇ ਵਿੱਚ ਅਸੀਂ 9ਵੀਂ ਤੋਂ ਬਾਅਦ ਬੱਚਿਆਂ ਨੂੰ ਸੈਲਫ ਰਿਲਾਇੰਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਹੈ ਉਹ 9ਵੀਂ ਤੋਂ ਬਾਅਦ ਉਹਨਾਂ ਨੂੰ ਪਤਾ ਹੋਏ ਕਿ ਅਸੀਂ ਕਿਹੜੇ ਕੰਮ ਕਰਨੇ ਹੈਗੇ ਆ। ਤੁਸੀਂ ਥੋੜ੍ਹਾ ਜਿਹਾ ਅੰਦਰ ਸਾਡੇ ਸਕੂਲ ਜਾ ਕੇ ਦੇਖੋਗੇ, ਸਾਡੇ ਬਿਜ਼ਨਸ ਬਲਾਸਟਰਸ ਦੇ ਸਟਾਲਸ ਲੱਗੇ ਹੋਏ ਹੈ ਔਰ ਬੱਚੇ ਕਮਾ ਰਹੇ ਹਾਂ ਅੱਜ ਦੀ ਤਰੀਕ ਦੇ ਵਿੱਚ। ਮੇਗਾ ਪੀਟੀਐਮ ਕੇ ਮੌਕੇ ਪਰ ਅਭਿਭਾਵਕੋ ਨੇ ਪੰਜਾਬ ਸਰਕਾਰ ਕੀ ਤਰਫ ਸੇ ਸ਼ੁਰੂ ਕੀ ਗਈ ਬਿਜ਼ਨਸ ਬਲਾਸਟਰ ਸਕੀਮ ਕੋ ਖਾਸ ਬਤਾਇਆ। ਉਨ੍ਹੋਨੇ ਕੈਂਪਸ ਮੈਨੇਜਰ ਔਰ ਸਿਕਿਉਰਿਟੀ ਗਾਰਡਸ ਕੀ ਤੈਨਾਤੀ ਕੇ ਲੀਏ ਭਗਵੰਤ ਸਿੰਘ ਮਾਨ ਸਰਕਾਰ ਕਾ ਧੰਨਵਾਦ ਵੀ ਕੀਆ। ਅਮਿਤ ਪਾਂਡੇ ਕੇ ਸਾਥ ਬਿਊਰੋ ਰਿਪੋਰਟ, ਨਿਊਜ਼ 24।